ਨਗਰ ਨਿਗਮ ਲੁਧਿਆਣਾ ਦੇ ਅਧਿਕਾਰੀ ਅੱਜ ਕੋਰਟ ਕੰਪਲੈਕਸ ਲੁਧਿਆਣਾ ਦੇ ਪਿੱਛੇ ਬਣੀ ਇੱਕ ਕਾਰ ਪਾਰਕਿੰਗ ਨੂੰ ਨੋਟਿਸ ਦੇਣ ਪਹੁੰਚੇ, ਜਿੱਥੇ ਕਾਰ ਪਾਰਕਿੰਗ ਦੇ ਮੁਲਾਜ਼ਮ ਜਸਪਾਲ ਸਿੰਘ, ਜੋ ਕਿ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਹੈ, ਉਸਨੇ ਪਿਛਲੀ ਡੇਟ 20 ਤਰੀਕ ਦਾ ਨੋਟਿਸ ਹੋਣ ਕਰਕੇ ਲੈਣ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੇ ਧੱਕੇ ਨਾਲ ਨੋਟਿਸ ਨੂੰ ਕੰਧ ਤੇ ਚਿਪਕਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਪੀੜਤ ਪਰਿਵਾਰ ਨੇ ਉਸਦਾ ਵਿਰੋਧ ਕੀਤਾ ਤਾਂ ਨਗਰ ਨਿਗਮ ਦੇ ਮੁਲਾਜ਼ਮਾਂ ਨੇ ਆਪਣਾ ATP ਸੁਰਿੰਦਰ ਬਿੰਦਰਾ ਅਤੇ ਵਿਜੇ ਕੁਮਾਰ ਸਮੇਤ ਕੋਈ 2 ਦਰਜਨ ਮੁਲਾਜ਼ਮਾਂ ਨੂੰ ਮੌਕੇ ਤੇ ਬੁਲਾ ਲਿਆ, ਜਿਨ੍ਹਾਂ ਨੇ ਪੀੜਤ ਨੌਜਵਾਨ ਜਸਪਾਲ ਦੀ ਦਸਤਾਰ ਉਤਾਰ ਦਿੱਤੀ, ਸ਼ਰੇਆਮ ਉਸਦੀ ਕੁੱਟਮਾਰ ਕੀਤੀ। ਉਸਦੀ ਕਰੀਬ 80 ਸਾਲ ਬਜ਼ੁਰਗ ਮਾਤਾ ਦੇ ਕੱਕਾਰਾਂ ਦੀ ਬੇਅਦਬੀ ਵੀ ਕੀਤੀ, ਜਿਸ ਤੋਂ ਬਾਅਦ ਪੀੜਤ ਪਰਿਵਾਰ ਨੇ PCR ਮੁਲਾਜ਼ਮਾਂ ਨੂੰ ਸੂਚਿਤ ਕੀਤਾ। ਪਰ ਪੁਲਿਸ ਅਧਿਕਾਰੀਆਂ ਨੇ ਪੀੜਤ ਪਰਿਵਾਰ ਦੀ ਮਦਦ ਕਰਨ ਦੀ ਬਜਾਏ ਪੀੜਤ ਪਰਿਵਾਰ ਦੇ ਨੌਜਵਾਨ ਜਸਪਾਲ ਉੱਤੇ ਹੀ ਮਾਮਲਾ ਦਰਜ ਕਰ ਦਿੱਤਾ। ਇਸ ਸੰਬੰਧੀ ਪੀੜਤ ਜਸਪਾਲ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਕੁਝ ਸਿਆਸੀ ਲੋਕ ਜੋ ਸੱਤਾਧਾਰੀ ਹਨ ਉਸਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਹਨ, ਪਰ ਉਸਦੀ ਜ਼ਮੀਨ ਦਾ ਕੋਰਟ ਕੇਸ ਚੱਲ ਰਿਹਾ ਹੈ। ਅੱਜ ATP ਸੁਰਿੰਦਰ ਬਿੰਦਰਾ ਨੇ ਇੱਕ ਕਾਂਗਰਸ ਦੇ ਮੰਤਰੀ ਅਤੇ ਨਗਰ ਨਿਗਮ ਵਿੱਚ ਉਸਦੀ ਕੌਂਸਲਰ ਪਤਨੀ ਦੇ ਦਬਾਅ ਹੇਠ ਉਹਨਾਂ ਦੇ ਘਰ ਦੇ ਉੱਤੇ ਮੁਲਾਜ਼ਮ ਲਿਆ ਕੇ ਹਮਲਾ ਕਰ ਦਿੱਤਾ। ਉਹਨਾਂ ਕਿਹਾ ਕਿ ਅੱਜ ਸ਼ਨੀਵਾਰ ਹੋਣ ਦੇ ਬਾਵਜੂਦ ਪਹਿਲਾਂ ਤਾਂ ਉਹਨਾਂ ਨੂੰ 20 ਮਈ ਦੀ ਤਰੀਕ ਦਾ ਨੋਟਿਸ ਲੈਣ ਲਈ ਜ਼ੋਰ ਪਾਇਆ ਗਿਆ, ਜਦੋਂ ਉਹਨਾਂ ਨੇ ਵਿਰੋਧ ਕੀਤਾ ਤਾਂ ਉਸਦੀ ਕੁੱਟਮਾਰ ਕੀਤੀ ਗਈ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਹੈ। ਫਿਰ ਮੈਨੂੰ ਵੀ ਨਾਲੇ ਖਿੱਚ ਕੇ ਲੈ ਗਏ ਗੱਡੀ ਨੂੰ ਸਾਲ ਕੇ, ਜਦ ਉਹ ਮੁੜਨ ਲੱਗੇ ਉੱਥੇ ਮੈਨੂੰ ਗੱਡੀ 'ਚ ਸੁੱਟ ਕੇ ਬਾਹਰ ਕੱਢ ਕੇ। ਤੁਸੀਂ ਕਾਹਦੇ ਪਏ ਮਰੀਜ਼ ਕਾਹਦੇ ਹੋ? ਤੁਹਾਡਾ ਬੇਟਾ ਹੋਣਾ ਘਰ? ਬੇਟਾ ਕੀ ਹੋਣਾ ਘਰ? ਲੇਬਰ ਕਰਕੇ ਦਾ ਕੰਮ ਕਰਦਾ ਜੀ, ਇਹਨਾਂ ਨੇ ਮੈਨੂੰ ਕੰਮ ਕਰਕੇ ਆਪਣੇ ਭਾਜੀ ਨੂੰ ਮਿਲਾ ਦਿੱਤੇ ਨੇ, ਇਹਨਾਂ ਨੇ ਮੈਨੂੰ ਮਿਲਾ ਦਿੱਤੇ ਕੰਮ ਕਰਕੇ, ਅਤੇ ਖਾਸ ਆਪਣੀ ਉੱਦਾਂ ਹੈ ਵੀ ਨਹੀਂ ਇਹਨਾਂ ਨਾਲ ਇੰਨੀ ਗੱਲਬਾਤ। ਕੀ ਹੋਇਆ ਅੱਜ? ਇਹ ਹੋਇਆ ਸੀਗਾ ਜੀ, ਅੱਜ ਉੱਥੇ ਪਹਿਲੇ ਤਾਂ ਜੀ ਜਿਹੜਾ ਬੰਦਾ ਰੋਜ਼ ਆਉਂਦਾ ਸੀ ਇਹਨਾਂ ਦਾ ਕਾਰਪੋਰੇਸ਼ਨ ਵਾਲਿਆਂ ਦਾ, ਉਹਨੇ ਕੀ ਕੀਤਾ ਜੀ ਆਪ ਪਿੱਛੇ ਖੜ੍ਹ ਕੇ ਜਾ ਕੇ ਅਤੇ ਇੱਕ ਮੁਲਾਜ਼ਮ ਨੂੰ ਅੰਦਰ ਭੇਜ ਦਿੱਤਾ। ਉਹਨੇ ਪਹਿਲਾਂ ਮੁਲਾਜ਼ਮ ਨੂੰ ਅੰਦਰ ਭੇਜਿਆ ਅਤੇ ਮੁਲਾਜ਼ਮ ਨੇ ਆ ਕੇ ਪੁੱਛਣ ਲੱਗ ਗਿਆ ਬਾਅਦ 'ਚ ਨੋਟਿਸ ਨਾ ਫੜਾਵੇ, ਅਤੇ ਜਿਹੜਾ ਨੋਟਿਸ ਉਹਨੇ ਦਿੱਤਾ ਉਹ 20 ਤਰੀਕ ਉਹਦੇ ਉੱਤੇ ਲਿਖੀ ਹੋਈ ਹੈ, ਜਦਕਿ 20 ਤਰੀਕ 5 ਮਹੀਨੇ ਸਾਨੂੰ ਪਹੁੰਚਣਾ ਚਾਹੀਦਾ ਸੀ 20 ਤਰੀਕ ਵਾਲੇ ਦਿਨ ਜਦੋਂ ਨੋਟਿਸ ਕੱਢਿਆ। ਅਤੇ ਕਹਿ ਰਹੇ ਕਿ ਅਫਸਰਾਂ ਨੇ ਨਹੀਂ ਦਿੱਤਾ ਮੈਨੂੰ, ਕਹਿੰਦਾ ਅਫਸਰਾਂ ਨੇ ਅੱਜ ਦਿੱਤਾ ਮੈਂ ਅੱਜ ਦੇਣ ਆਇਆ, ਤੂੰ ਪਹਿਲੀ ਤਰੀਕ ਨੋਟਿਸ ਦੇਣ ਆਇਓ, ਤੁਸੀਂ ਘੱਟੋ ਘੱਟ ਇਹ ਦੇਖੋ 20 ਤਰੀਕ ਭਾਈ ਵੀ ਨੋਟਿਸ ਰਲ ਦੇਣ ਆਇਓ। ਉਸ ਤੋਂ ਬਾਅਦ ਭਾਜੀ ਕਹਿੰਦੇ ਕਿ ਤੁਸੀਂ ਇੱਥੇ ਖੜੋ ਕਿ ਮੈਂ ਜਾਣਕੀ ਜੋ ਵੀ ਹੈਗੀ ਆ ਕਾਰਵਾਈ ਉਸ ਹਿਸਾਬ ਨਾਲ ਕਰਾਂਗੇ, ਆਪਾਂ ਕਾਨੂੰਨਾਂ ਦੇ ਹਿਸਾਬ ਨਾਲ ਚੱਲਾਂਗੇ, ਜੇ ਸਾਨੂੰ ਮਨਜ਼ੂਰੀ ਮਿਲੂਗੀ ਆਪਾਂ ਕੰਮ ਕਰਾਂਗੇ, ਨਹੀਂ ਤਾਂ ਨਹੀਂ ਕਰਾਂਗੇ। ਇਸ ਤੋਂ ਬਾਅਦ ਇਹਨਾਂ ਨੇ ਆਪਣੇ ਅਫਸਰ ਬੁਲਾ ਲਏ, ਇਹਨਾਂ ਦੇ ਅਫਸਰਾਂ ਨੇ ਅੰਦਰ ਆ ਕੇ ਭਾਜੀ ਨੂੰ ਹੱਥੋਂ ਬਾਈ ਪਾਈ ਆ, ਉਹਨਾਂ ਦੀ ਅੰਮ੍ਰਿਤਧਾਰੀ ਬੰਦੇ ਦੀ ਦਸਤਾਰ ਲਾਈ ਆ, ਉਹਨਾਂ ਦੇ ਸਿਰ 'ਤੇ ਟਾਂਕਾ ਆਪਣਾ ਟਾਂਕਾ ਲੱਗਿਆ ਜੀ। ਪਹਿਲੇ ਉਹਨਾਂ ਦਾ ਔਨ ਡਿਊਟੀ ਦੇ ਉੱਤੇ ਪੁਲਿਸ ਮੁਲਾਜ਼ਮ ਨੇ ਉਹਨਾਂ ਔਨ ਡਿਊਟੀ ਦੇ ਉੱਤੇ ਐਕਸੀਡੈਂਟ ਹੋਇਆ, ਅਤੇ ਜਿਹੜਾ ਐਕਸੀਡੈਂਟ ਹੋਇਆ ਉਹਦੇ ਵਿੱਚ ਸਿਵਲ ਹੋਸਪਿਟਲ ਦਾ ਟਾਂਕਾ ਲੱਗਿਆ, ਇਲਾਜ ਚੱਲ ਰਿਹਾ। ਸਰ ਮੈਂ ਬਾਹਰ ਕਿੰਨੇ ਲੱਗੇ?
ਦਸਤਾਰ ਲਾਈਏ ਜਿਹੜੇ ਇਹਨਾਂ ਦੇ ਵਿੱਚ ਇੱਕ ਸਰਦਾਰ ਭਾਜੀ ਨੇ ਅਤੇ ਇੱਕ ਮੋਨਾ ਆ ਬੰਦਾ ਜੀ ਮੁਲਾਜ਼ਮ ਉਹ ਅਤੇ ਇੱਕ ਨਾਲ ਹੋਰ ਵੀ ਬੰਦੇ ਨੇ ਅਤੇ ਜਿਹੜੇ ਹੋਰ ਇਹਨਾਂ ਦੇ ਨਾਲ ਮੁਲਾਜ਼ਮ ਸੀਗੇ ਇਹਨਾਂ ਨੇ ਧੱਕੇਸ਼ਾਹੀ ਨਾਲ ਉਹਨਾਂ ਨੂੰ ਬਾਹਰ ਲਿਜਾ ਕੇ ਚਪੇੜਾ ਵੀ ਮਾਰੀ ਆ ਕੁੱਟਮਾਰ ਵੀ ਕੀਤੀ ਆ ਬਕਾਇਦਾ ਰਿਪੋਰਟਿੰਗ ਹੈਗੀ ਉੱਥੇ ਕੈਮਰੇ ਲੱਗੇ ਹੋਏ ਨੇ ਆਥੋਰਾਈਜ਼ ਕੰਸਟਰਕਸ਼ਨ ਸ਼ੁਰੂ ਕੀਤੀ ਹੈ ਸਾਡੇ ਮੁਲਾਜ਼ਮ ਪਿਛਲੇ 4 ਦਿਨਾਂ ਤੋਂ ਇੱਥੇ ਨੋਟਿਸ ਦੇਣ ਦੀ ਕੋਸ਼ਿਸ਼ ਕਰ ਰਹੇ ਆ ਅੱਜ ਵੀ 2 ਮੁਲਾਜ਼ਮ ਨੋਟਿਸ ਲੈ ਕੇ ਆਏ ਇਹਨਾਂ ਨੇ ਉਹਨੂੰ ਨੋਟਿਸ ਨੂੰ ਰਿਸੀਵ ਨਹੀਂ ਕੀਤਾ ਉਲਟਾ ਉਹਨਾਂ ਨੂੰ ਅੰਦਰ ਅਗਵਾ ਕਰ ਲਿਆ ਉਹਨਾਂ ਨੇ ਦਰਵਾਜ਼ਾ ਬੰਦ ਕਰਤਾ ਉਹਨਾਂ ਨੇ ਸਾਡੇ ਤੱਕ ਮੈਸੇਜ ਪਹੁੰਚਾਇਆ ਸਾਡੀ ਟੀਮ ਆਈ ਆ ਇਹਨੇ ਸਾਡੇ ਸਾਹਮਣੇ ਮੁਲਾਜ਼ਮ ਉਹ ਜਦੋਂ ਇਹਨੇ ਨੋਟਿਸ ਰਿਸੀਵ ਨਹੀਂ ਕੀਤਾ ਉਹਨੂੰ ਪੇਸ ਕਰਨ ਦੀ ਕੋਸ਼ਿਸ਼ ਕੀਤੀ ਇਹਨੇ ਉਹਨੂੰ ਧੱਕੇ ਮਾਰੇ ਅਸੀਂ ਰੋਕਿਆ ਦੇਖ ਲਓ ਮੇਰੇ ਕੱਪੜੇ ਸਰਕਾਰੀ ਡਿਪਾਰਟਮੈਂਟ ਤੋਂ ਮੈਂ ਅਸਿਸਟੈਂਟ ਟਾਊਨ ਪਲੈਨਰ ਓਕੇ ਤੁਸੀਂ ਕੁਛ ਕਹਿਣਾ ਚਾਹੋਗੇ ਕੀ ਮੁੱਦਾ ਹੈਗਾ ਮੁੱਦਾ ਹੈਗਾ ਜੀ ਕਈ ਦਿਨਾਂ ਤੋਂ ਤੁਸੀਂ ਪਿੱਛੇ ਦੇਖ ਰਹੇ ਹੋ ਸ਼ੈੱਡ ਬਣਾ ਕੇ ਕੰਸਟਰਕਸ਼ਨ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਜਦੋਂ ਅਸੀਂ ਇਹਨੂੰ ਰੋਕਣ ਵਾਸਤੇ ਆਪਣਾ ਨੋਟਿਸ ਇਸ਼ੂ ਕਰਨ ਵਾਸਤੇ ਭੇਜਿਆ ਸੇਵਾਦਾਰ ਨੂੰ ਇਹਨੇ 4 ਦਿਨ ਤੋਂ ਵਾਰ ਵਾਰ ਉਹਨੂੰ ਮਿਲਿਆ ਨਹੀਂ ਜਾਣ ਕੇ ਇੱਥੇ ਹੈ ਨਹੀਂ ਇੱਥੇ ਹੈ ਨਹੀਂ ਇੱਥੇ ਹੈ ਨਹੀਂ ਜਦੋਂ ਫਿਰ ਵੀ ਕੰਮ ਬੰਦ ਨਹੀਂ ਕੀਤਾ ਅਸੀਂ ਦੁਬਾਰਾ ਨੋਟਿਸ ਦੇ ਕੇ ਭੇਜਿਆ ਵੀ ਜਾ ਕੇ ਉੱਥੇ ਪੇਸਟਿੰਗ ਕਰ ਦਿਓ ਓਕੇ ਪੇਸਟਿੰਗ ਕਰਨ ਵਾਸਤੇ ਆਇਆ ਇਹਨਾਂ ਨੇ ਧੱਕੇ ਦੇ ਨਾਲ ਦੋਨੇ ਮੁਲਾਜ਼ਮਾਂ ਨੂੰ ਅੰਦਰ ਬੰਦਵਾ ਬਣਾ ਲਿਆ ਠੀਕ ਹੈ ਜੀ ਬੰਦਵਾ ਬਣਾ ਕੇ ਸਾਨੂੰ ਇਹਨਾਂ ਨੇ ਫੋਨ ਕੀਤਾ ਵੀ ਸਾਨੂੰ ਜਾਣ ਨਹੀਂ ਦੇ ਰਹੇ ਜਦੋਂ ਅਸੀਂ ਇਹਨਾਂ ਨੂੰ ਕਢਵਾਉਣ ਵਾਸਤੇ ਆਏ ਹਾਂ ਵੀ ਇਹ ਸਰਕਾਰੀ ਡਿਊਟੀ ਦੇ ਉੱਪਰ ਤੁਸੀਂ ਬੰਦੇ ਨਾਲ ਨਜਾਇਜ਼ ਕਰ ਰਹੇ ਹਾਂ ਅਤੇ ਇਹਨਾਂ ਨੇ ਉਹਦੇ ਉੱਪਰ ਪੇਸਟਿੰਗ ਕਰਨ ਵੇਲੇ ਉਹਦੇ ਉੱਪਰ ਧੱਕਾ ਕੀਤਾ ਉਹਨਾਂ ਨੂੰ ਮਾਰਿਆ ਕੁੱਟਿਆ ਅਤੇ ਈਵਨ ਮੇਰੇ ਇੰਸਪੈਕਟਰ ਅਤੇ ਮੇਰੇ ਉੱਪਰ ਵੀ ਹੱਥ ਤੁਹਾਡੇ 'ਤੇ ਵੀ ਹੱਥੋਂ ਪਾਈ ਕੀਤੀ ਹੈ ਕਿੱਥੇ ਬੱਚਿਆ ਤੁਹਾਡੇ ਸੱਟਾਂ ਬੱਚੇ ਅੰਦਰ ਸ਼ੈੱਡ ਬਣਾ ਰਹੇ ਨੇ ਪਾਰਕਿੰਗ ਵੀ ਹੈਗੀ ਸਰ ਸ਼ੈੱਡ ਬਣਾ ਰਹੇ ਨੇ ਕੋਈ ਵੀ ਕੰਸਟਰਕਸ਼ਨ ਕਰਦੇ ਪਏ ਨੇ ਕੋਈ ਵੀ ਕੰਸਟਰਕਸ਼ਨ ਹੈ ਜੋ ਕਿ ਕੰਸਟਰਕਸ਼ਨ ਇੱਥੇ ਨਹੀਂ ਬਣ ਸਕਦੀ ਨਾ ਸਿੰਦਰ ਸਿੰਘ ਬਿੰਦਰਾ ਬਿਲਡਿੰਗ ਰਾਜ ATP ਲੁਧਿਆਣਾ ਵਿਜੇ ਕੁਮਾਰ ਜਗਦੀਪ ਸਿੰਘ ਹੈ ਅਤੇ ਜੱਗਾ ਸਿੰਘ ਹੋਰ ਇਹਨਾਂ ਦੇ ਨਾਲ ਬਹੁਤ ਸਾਰਾ 20 ਸਟਾਫ ਸੀਗੇ ਅਤੇ ਇਹਨਾਂ ਨੇ ਇਹੀ ਨਿੱਜੀ ਰੰਜਸ ਦੇ ਨਾਲ ਕੀਤੀ ਆ ਵੀ ਤੂੰ ਸਾਨੂੰ ਸੀਲਿੰਗ ਦਾ ਪੁੱਛ ਰਿਹਾ ਵੀ ਕਿਹੜੇ ਐਕਟ ਦੇ ਨਾਲ ਸੀਲ ਕਰਕੇ ਗਏ ਹਾਂ ਵੱਡੇ ਕਿ ਮੇਰੀ ਮਦਰ ਨੂੰ ਧੱਕੇ ਮਾਰੇ ਜਾ ਰਹੇ ਆ ਮੈਨੂੰ ਗੱਡੀ ਦੇ ਵਿੱਚ ਬਿਠਾ ਕੇ ਅਤੇ ਵਕੀਲ ਆਏ ਉੱਥੋਂ ਉਹਨਾਂ ਨੇ ਮੈਨੂੰ ਛਡਾਇਆ ਸਤਪਾਲ ਸਿੰਘ ਹੈ ਜੀ ਮੇਰਾ ਨਾਮ ਸਰ ਕਿੱਥੇ ਲੱਗੇ ਹੋਏ ਹੋ ਸਰ ਮੈਂ ਪੰਜਾਬ ਪੁਲਿਸ PCR ਤੋਂ ਸਰ ਕੀ ਘਟਨਾ ਹੋਈ ਇਹ ਘਟਨਾ ਸਰ ਘਰੇ ਸਾਡੇ ਆਪਣੇ ਨੋਟਿਸ ਦੇਣ ਆਏ ਸੀਗੇ ਕੋਈ ਇਹ ਸੁਰਿੰਦਰ ਸਿੰਘ ਬਿੰਦਰਾ ਇਹ ਪਹਿਲਾਂ ਵੀ ਸਾਡੇ ਇੱਕ ਸੀਲ ਲਾ ਗਿਆ ਸੀ ਗੇਟ ਨੂੰ ਬਿਲਕੁਲ ਗੈਰ ਕਾਨੂੰਨੀ ਮੈਂ ਇਸ ਦੇ ਵਿਰੁੱਧ ਇੱਕ ਦਫ਼ਤਰ ਗਿਆ ਕਾਗਜ਼ ਲੈਣ ਇਹ ਕਹਿੰਦਾ ਤੂੰ ਮੇਰੇ 'ਤੇ ਆਕੀਆਂ ਪਾਈਆਂ ਜਾ ਬੜਾ ਆਇਆ ਇਹਨੇ ਮੈਨੂੰ ਜਲੀਲ ਕਰਕੇ ਭੇਜਤਾ ਉੱਤੋਂ ਤੈਨੂੰ ਕੋਈ ਕਾਗਜ਼ ਨਹੀਂ ਜੋ ਸਾਨੂੰ ਅੱਜ 1 ਸਾਲ ਹੋ ਗਿਆ ਸਾਨੂੰ ਉਹ ਤਾਂ ਸੀਲਿੰਗ ਦੇ ਕਾਗਜ਼ ਵੀ ਨਹੀਂ ਇਹਨੇ ਦਿੱਤੇ ਅਤੇ ਅਸੀਂ RTI ਪਾਈਆਂ ਨੇ ਵੀ ਸਾਨੂੰ ਕਾਗਜ਼ ਦੇ ਇਹਨਾਂ ਨੇ ਕੋਈ ਕਾਗਜ਼ ਨਹੀਂ ਦਿੱਤਾ ਅੱਜ ਫਿਰ ਇਹਨਾਂ ਨੇ ਇੱਕ ਨੋਟਿਸ ਭੇਜਿਆ ਸੀ ਸਾਡੇ ਅਤੇ ਉਹਦੇ 'ਤੇ 23 ਤਰੀਕ ਪਾਈ ਹੋਈ ਸੀ ਅੱਜ 1 ਤਰੀਕ ਨੂੰ ਉਹ ਨੋਟਿਸ 1 ਨੂੰ ਦੇ ਰਿਹਾ ਮੈਂ ਸਿਰਫ ਇਹੀ ਪੁੱਛਿਆ ਵੀ ਇਹ 23 ਨੂੰ ਤੁਸੀਂ 1 ਪਾ ਰਹੇ ਹੋ ਜਿਸ ਬੰਦੇ ਦੇ ਨਾਂ 'ਤੇ ਪ੍ਰੋਪਰਟੀ ਆ ਉਹ ਹੋਸਪਿਟਲ ਦਾਖਲ ਹੋ ਗਿਆ ਉੱਥੇ ਚਲੇ ਜਾਓ ਉਹਦੇ 'ਤੇ ਬਾਕੀ ਆਪਣੀ ਡੇਟ ਸਹੀ ਕਰ ਲਓ ਅਤੇ ਇਹਨੇ ਵਿੱਚ ਮੈਂ ਉੱਥੇ PCR ਬੁਲਾਈ ਮੈਂ ਕਿਹਾ ਵੀ ਇਹ 23 ਨੂੰ 1 ਕਰ ਰਿਹਾ ਇਹਨੇ ਅੰਦਰੋਂ ਬੰਦੇ ਨੇ ਜਿਹੜੀ ਇਹਨਾਂ ਨੇ ਮੈਨੂੰ ਥੋੜ੍ਹਾ ਬਹੁਤਾ ਗਾਲੀ ਲੋਜ ਕੀਤੀ ਅਤੇ ਉਹ ਤੋਂ ਬਾਅਦ ਬਾਹਰੋਂ ਬੰਦੇ ਬੁਲਾ ਲਏ ਇਹ ਸਾਰੇ ਪੂਰੀ ਤਿਆਰੀ 'ਚ ਕੋਈ ਆਏ ਹੋਏ ਸੀ ਮੈਨੂੰ ਕੁੱਟਮਾਰ ਕਰਨ ਇੱਕਦਮ ਹੀ ਉਹਨੇ 15-20 ਬੰਦੇ ਆਏ ਕਾਰ ਕੋਈ ਅਤੇ ਮੇਰੇ ਨਾਲ ਕੁੱਟਮਾਰ ਕਰਨ ਲੱਗੇ ਘਰੋਂ ਅੰਦਰ ਚੱਕ ਕੇ ਲੈ ਗਏ ਗੱਡੀ 'ਚ ਬਿਠਾ ਕੇ ਮੇਰੇ ਆ ਕੋਈ ਮਾਰਿਆ ਕੁਛ ਅਤੇ ਉਹ ਤੋਂ ਬਾਅਦ ਮੇਰੀ ਮਦਰ ਨੂੰ ਧੱਕੇ ਮਾਰੇ ਅਤੇ ਮੈਨੂੰ ਅੱਗੇ ਲਿਆ ਕੇ ਸੜਕ ਪੈ ਗਿਆ ਮੈਂ ਕਹਿੰਦਾ ਪੁਲਿਸ ਮਿਲਾ ਦੇਣਾ ਫਿਰ ਮੈਨੂੰ ਅੱਗੇ ਕੰਪਲੇਂਟ ਅਸੀਂ ਚੌਂਕੀ ਕੋਚਰ ਮਾਰਕੀਟ ਕੀਤੀ ਹੈ ਇਹ ਤਾਂ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ ਅਸੀਂ ਮੰਗ ਕਰਦੇ ਹਾਂ ਨਾ ਅਤੇ ਪਰਚਾ ਦਰਜ ਹੋ ਕੇ ਕਾਰਵਾਈ ਹੋਣੀ ਚਾਹੀਦੀ ਸਾਨੂੰ ਕਾਨੂੰਨ ਅਨੁਸਾਰ ਮਿਲਣਾ ਚਾਹੀਦਾ